ਲੱਗੀਆਂ ਸਾਧ ਮੇਰਾ ਤੁਰਿਆ ਆਉਂਦਾ ਬਾਵਾ ਮੇਰਾ ਤੁਰਿਆ ਆਉਂਦਾ ਮੋਤੇ ਰਾਮ ਲੋਈ ਨੰਦੀਆਂ।
ਕੇਸਰੀ ਕੱਪੜੇ ਤੇ ਜੁੱਤੀ ਮੜੀ ਹੈ ਨਾਲ ਸਿਤਾਰਿਆਂ ਦੇ ਮੇਰਾ ਪੀਰ ਜੰਜ ਵਿੱਚ ਵੇਈ ਜੀ ਸੱਜਦਾ ਜਿਵੇਂ ਚੰਦ ਸੱਜਦਾ ਵਿੱਚ ਤਾਰਿਆਂ ਦੇ ਆ ਪੀਰਾ ਤੈਨੂੰ ਸੱਦ ਪਈ ਮਾਰਾ ਮੁਲਕ ਵਸਾਲ ਆ ਕੇੜਾ ਪੰਛੀ ਮੁੜ ਵਤੜਾ ਨੂੰ ਆ ਗਏ ਤੇ ਕਿਉਂ ਜੀ ਨਹੀਂ ਕਰਿਆ ਤੇ ਮੇਰੇ ਪੇਕਿਆਂ ਦਿਆ ਪੀਰਾ ਵੇ ਪੀਰਾ ਵੇ ਮੇਰੇ ਪੇਕਿਆਂ ਦਿਆ ਪੀਰਾ ਵੇ ਧਨ ਲੁੱਟਲੀ ਕੋਕਿਆਂ ਤੇ ਸਾਖੀ ਸਰ ਬਰਾਵੇ ਮਾਈ ਤਾਇਓ ਜਗਾਣੀ
ਪਾਤਾ ਕਿਆ ਲੜਨਾ ਵੇ ਮੀਰਾ ਕਬਤਰੀ ਤੇ ਪਾਤਾ ਫਿਰ ਲੱਖਾਂ ਦਾ ਦਾਦੀਆ ਵੇ ਮੇਰਾ ਤੇ ਅਮਾਰ ਕਹਾਤਾ ਦਾ ਦਾਦੀਆ ਵੇ ਮੇਰਾ ਮੋਇਆ ਨਾਲ ਕਹਾਤਾ ਫਿਰ ਲੱਖਾਂ ਦਾ ਦਾਦੀਆ ਵੇ ਲੱਕਣਾ ਸਨ ਸੌਦਾ ਮੁੰਦਰਾ ਵਾਲਿਆ ਉਹ ਇੱਕ ਤੇਰੇ ਲੱਕਣਾ ਸਨ ਸੌਦਾ ਮੁੰਦਰਾ ਵਾਲਿਆ
ਕਹਿੰਦਾ ਮਾਤਾ ਮਸਾਣੀ ਆ, ਮਾਤਾ ਮਸਾਣੀ ਦੀ ਬੁੱਕਲ ਚ ਲੱਗੀ ਆ ਜਨਾਨੀ, ਸਮਝ ਲਾ ਗਈ ਬਾਹਰ ਚ ਖੜ ਜਾਂਦੀ ਆ, ਉਹਦੇ ਘਾਟੇ ਪੈਂਦੇ, ਉਹਦੇ ਸਾਡੇ ਵਿਗੜ ਪੈਂਦੇ ਆ, ਉਹਦੇ ਸਾਡੇ ਘਰੇ ਰੁਕਾਵਟਾਂ ਪੈਂਦੀਆਂ, ਜਿੱਥੋਂ ਮਰਜ਼ੀ ਪਾਸੇ ਕਰਾਂਗੇ ਜਿੱਥੋਂ ਮਰਜ਼ੀ ਬਾਬਾ ਲੈਣ ਲੱਗ ਜਾ। ਅੱਠ ਅੱਠ ਦਿਨ ਪੰਦਰਾਂ ਦਿਨ ਦਿੰਦੇ ਆ, ਪੰਦਰਾਂ ਦਿਨ ਕਾਰੋਬਾਰ ਛੱਡ ਦਊਗਾ, ਪੰਦਰਾਂ ਦਿਨ ਤੈਨੂੰ ਤਾਣੀ ਛੱਡ ਦਊਗੀ, ਉਦੋਂ ਬਾਅਦ ਜਿੱਥੋਂ ਮਰਜ਼ੀ ਕਰੇ, ਦੋ ਹੀ ਗੱਲਾਂ ਦੱਸੂਗਾ ਤੈਨੂੰ ਸੁਣੇ ਬਹਿ ਕੇ, ਉਵੇਂ ਕਰ ਲਈ ਸਹੀ ਹੋ ਜਾਊਗਾ, ਗੱਦੀ ਤੈਨੂੰ ਸੰਭਾਲਣੀ ਪਊਗੀ, ਕਿਤੋਂ ਜਿੱਥੋਂ ਵੀ ਤੈਨੂੰ ਵਿਸ਼ਵਾਸ ਹੋਇਆ ਵੀ ਪਹਿਲਾਂ ਭਾਅ ਵਧੀਆ ਭਾਅ ਬਾਬਾ, ਕੋਈ ਜ਼ਰੂਰੀ ਨਹੀਂ ਸਾਡੇ ਕੋਲ ਆਉਣੇ ਆ, ਸਾਡੇ ਕੋਲ ਕੋਈ ਲੋੜ ਨਹੀਂ ਆਉਣ ਦੀ, ਸੁਣ ਤਾਂ ਲੈ ਯਾਰ, ਹਾਂ ਤੂੰ ਜਿਹੜੀ ਇਹ ਜਨਾਨੀ ਆ, ਇਹ ਬਹੁਤ ਡੂੰਘੇ ਥਾਂ ਸੁਣੇ, ਬਹੁਤ ਡੂੰਘੇ ਥਾਂ ਆ, ਇਹ ਵੀ ਸੇਵਾ ਚੱਲਦੀ ਸੀ ਵੀਰੇ, ਸੁਣ ਤਾਂ ਲੈ ਕੁਛ ਵੀ ਜਾਣਾ, ਇਹ ਤਾਂ ਸੇਵਾ ਚੱਲਦੀ ਸੀ, ਇਹ ਤਾਂ ਲਹਿਰ ਸੀ ਗੱਦੀ ਦੇ ਚੱਕਰਾਂ ਜਾਏ, ਇਹ ਜਨਾਨੀ ਗੱਦੀ ਵਾਲੀ ਆ, ਇਹ ਤਾਂ ਸੋਟੀ ਬਣਦੀ ਆ ਵੀਰੇ, ਮੈਨੂੰ ਨੀ ਪਤਾ ਤਾਂ ਸੋਟੀ ਬਣੀ ਬੈਠੀ ਆ, ਗੱਦੀ ਦਾ ਕੰਮ ਕਰਦੀ ਆ, ਇਹਦੇ ਬੰਦਾ ਕੰਮ ਕਰਦੀ ਆ, ਤੇਰੇ ਬਾਹਰ ਚ ਖੜੀ ਆ, ਭਾਵੇਂ ਤੁਹਾਡੇ ਗੁਆਂਢੀਆਂ ਦੀ ਆ, ਜਿਹਦੀ ਮਰਜ਼ੀ ਤਾਂ ਤੁਹਾਡੇ ਬਾਹਰ ਚ ਖੜੀ ਤਾਂ ਸੋਟੀ ਬਣਦੀ, ਮੈਂ ਕਿਹਾ ਸੋਟੀ ਬਣੀ ਬੈਠੀ ਆ, ਹੁਣ ਚਾਰ ਪਾਉਣਾ ਆ ਤੁਹਾਨੂੰ ਪਾਸੇ ਕਰੋ, ਜਿੱਥੋਂ ਤੇਰਾ ਜੀ ਕਰਦਾ ਮਰਜ਼ੀ ਬੈਠੀ ਹੋ, ਆਪਣੇ ਕੋਲ ਰੱਖ ਲਓ ਕੰਮ ਲਾ ਲਾਂਗੇ, ਜਿੱਥੋਂ ਤੇਰਾ ਮਨ ਜਿੱਥੋਂ ਤੇਰਾ ਜੀ ਕਰਦਾ ਇਹਨੂੰ ਪਾਸੇ ਕਰਾ, ਕੰਮ ਸਹੀ ਹੋ ਜੂਗਾ, ਆਹ ਗੱਲ ਆ ਬਾਤ ਆ, ਹੋਇਆ ਮੇਰਾ ਬਾਹਰ ਜਾਵਾਂ ਤੇ
ਤੇ ਮੈਨੂੰ ਮਹਿਲ ਚੜਾ ਤਰਲੇ ਦੁਨੀਆਂ ਤੇ ਕਰ ਲੈ ਮੈਂ ਤੇਰੇ ਬਾਬਲਾ ਤੈਨੂੰ ਲੱਭਿਆ ਮੈਂ ਚਾਹਿਸ਼ ਤੇਰੇ ਬਾਬਲਾ ਚਲੋ ਵੀਰ ਕੀ ਮਾਲਕ ਦਾ ਬਚਣਾ ਕੋਈ ਵੀਰ ਸੋਚੀ ਜਾਂਦਾ ਆ ਗੱਲ ਘਰ ਦੀ ਪੁੱਛਣੀ ਆ ਕਿ ਨਾਲ ਕਾਰੋਬਾਰ ਦੀ ਪੁੱਛਣੀ ਆ ਚਲੋ ਕਿਸੇ ਨੇ ਘਰ ਦੀ ਖਾਤਰ ਤੇ ਕਾਰੋਬਾਰ ਦੀ ਖਾਤਰ ਪੁੱਛਣਾ ਹੋਵੇ ਘਰ ਦੀ ਗੱਲ ਆ ਤੇ ਕਾਰੋਬਾਰ ਦੀ ਗੱਲ ਹਾਂ ਵੀਰੇ ਕਿਹੜਾ ਪਿੰਡਾਂ ਕਾਰੋਬਾਰ ਚੱਲਦਾ ਚੱਲਦਾ ਜ਼ੀਰੋ ਹੋ ਜਾਂਦਾ ਚੱਲਦਾ ਚੱਲਦਾ ਠੱਪ ਹੋ ਜਾਂਦਾ ਵੈਸ਼ਨੂ ਆ ਵੈਸ਼ਨੂ ਜਮਾ ਘਰੇ ਪੀਰ ਦੀ ਮੰਤਾ ਕਿੰਨੇ ਚਿਰਾਗ ਲਾਲਾੜੇ ਪੀਰ ਨੂੰ ਮੰਨਦਾ ਸਾਰੀਆਂ ਗੱਲਾਂ ਛੱਡ ਮੰਨਦੇ ਆ ਫਿਰ ਵੀ ਇੱਕ ਗੱਲ ਦੱਸ ਮੈਨੂੰ ਕ੍ਰੋਧ ਕਿੰਨਾ ਕੁ ਤੈਨੂੰ ਇੱਥੋਂ ਦੀ ਗੱਲ ਚੱਲ ਰਹੀ ਆ ਵੀ ਜਾਂ ਮਰ ਜਾ ਕਿ ਜਾਂ ਮਾਰ ਦੂੰ ਕਿਤੇ ਕਿਤੇ ਮਨ ਕਰਦਾ ਵੀ ਦੁਨੀਆਂ ਛੱਡ ਕੇ ਦੂਰ ਬਹਿ ਜਾ ਕੇ ਵੀ ਘਰ ਬਾਰ ਵੀ ਛੱਡ ਜਾ ਕਿਤੇ ਪਾਸੇ ਬਹਿ ਜਾ ਕਰਦਾ ਸ਼ਾਦੀ ਸ਼ਾਦੀ ਬੱਚੇ ਕਿੱਥੇ ਆ ਪਰਿਵਾਰ ਚ ਵੀ ਕਲੇਸ਼ ਪੈ ਜਾਂਦਾ ਪੂਰਾ ਫਿਰ ਘਰੋਂ ਗੁੱਸੇ ਕਿਉਂ ਜਾਉਣੇ ਭੱਜ ਗਿਆ ਸੀ ਘਰੋਂ ਛੱਡ ਗਿਆ ਸੀ ਸਭ ਨੂੰ ਫਿਰ ਚੀਜ਼ ਨੇ ਆਉਣਾ ਨੱਪ ਲੈਣਾ ਸਾਰੀ ਲੱਗ ਚੀਜ਼ ਆਉਂਦੀ ਆ ਅੱਗੇ ਨੱਪ ਲੈਂਦੀ ਆ ਹੱਥ ਪੱਲਾ ਮਾਰਦੇ ਪਤਾ ਨੀ ਲੱਗਦਾ ਗੁੰਮ ਹੋ ਜਾਂਦੇ ਫਿਰ ਛੋਟੇ ਘਰੇ ਵਿਆਹ ਤੋਂ ਬਾਅਦ ਚੱਲ ਤੂੰ ਚਲੀ ਜਾ ਲਾਲਾ ਨੇ ਪੀਰ ਦਾ ਕੋਈ ਗਣ ਜੋੜਾ ਲੈ ਕੇ ਆਏ ਸੀ ਗਣ ਜੋੜਾ ਨਹੀਂ ਪੁੱਤ ਨਹੀਂ ਉਹ ਪੀਰ ਖਾਨੇ ਫਾਂਸੀ ਚਲਾਇਆ ਨਹੀਂ ਮੇਰੇ ਨਹੀਂ ਇੱਥੇ ਆ ਕੁਛ ਵੀ ਆ ਇੱਥੇ ਆ
ਸਮਝ ਲੱਗ ਗਈ, ਉੱਥੇ ਤੈਨੂੰ ਜੀਰੋ ਬਣਾਉਂਦਾ, ਆਪਣੇ ਆਪ ਦਿਮਾਗ ਨਹੀਂ ਪਤਾ ਲੱਗਦਾ ਕੀ ਕਰਦਾ, ਉੱਲੂ ਬਣ ਜਾਂਦਾ, ਘੁੱਗੜੀ ਬਣ ਜਾਂਦਾ, ਦਿਮਾਗ ਜਿਹੜਾ ਡੇਡ ਹੋ ਜਾਂਦਾ। ਇੱਥੋਂ ਤਾਣੀ ਖਰਾਬ ਕੀਤੀ, ਅੱਜ ਕਦੋਂ ਲੋਡ ਨਹੀਂ ਹੋਇਆ, ਜਿੱਥੋਂ ਮਰਜ਼ੀ ਇਹਨੂੰ ਪਾਸੇ ਕਰਾ, ਸੈੱਟ ਕਰਾ ਦਿੱਤਾ, ਇਹਨੂੰ ਭੂਤ ਨੂੰ ਪਾਸੇ ਕਰਾ ਲਾ, ਘਰ ਵਸ ਗਿਆ, ਜਿੰਨੀ ਕਹਾਣੀ ਬਣੀ ਇੱਥੋਂ ਬਣੀ ਆ, ਇਹਨੂੰ ਸੁਧ ਕਰਾ ਜਿੱਥੋਂ ਮਰਜ਼ੀ, ਮੈਂ ਇਹਨੂੰ ਸਦਾ ਮੱਥਾ ਨਹੀਂ ਕਿਹਾ। ਚਲੋ ਵੀਰ, ਬਾਬੇ ਦਾ ਕੀ ਬਚਨਾ, ਘਰ ਦੇ ਵਿੱਚ ਦਵਾਈ ਬੂੰਦੀ ਚਲੀ ਜਾਂਦੀ ਆ, ਦਵਾਈ ਬੂੰਦੀ ਡਾਕਟਰ ਲਾ ਜਾ, ਡਾਕਟਰ ਡਾਕਟਰ ਲਾ ਜਾ, ਉਸ ਘਰ ਦਾ ਹੁਕਮ ਘਰੇ ਦਵਾਈ ਬੂੰਦੀ ਚੱਲਦੀ ਆ, ਢਿੱਲ ਬਿੱਠ ਰਹਿੰਦੀ ਆ, ਸਰੀਰ ਠੀਕ ਨਹੀਂ ਰਹਿੰਦਾ, ਘਰ 'ਚ ਜਹਿਮਤ ਬਣੀ ਪਈ ਆ, ਉਸ ਘਰ ਦੀ ਗੱਲ ਆਏ ਹਾਵਰੇ ਦਵਾਈ ਬੂੰਦੀ ਚੱਲਦੀ, ਚੌਵੀ ਘੰਟੇ ਦਵਾਈਆਂ ਆ, ਚੌਵੀ ਘੰਟੇ ਸਰੀਰ ਕੰਮ ਨਹੀਂ ਕਰਦਾ, ਕੋਈ ਦਵਾਈਆਂ ਨੇ ਕੰਮ ਨਹੀਂ ਕੀਤਾ, ਕੋਈ ਦਵਾਈਆਂ ਨੇ ਤੈਨੂੰ ਅਸਰ ਨਹੀਂ ਅੱਜ ਕੀਤਾ। ਇਹ ਬਾਬਿਆਂ ਤੋਂ ਪੁੱਛਾਂ ਤਾਂ ਸਮਝ ਕਰਾ ਲਿਆ ਕਿ ਬਾਬਿਆਂ ਤੋਂ ਵੀ ਨਹੀਂ ਠੀਕ ਹੋਇਆ, ਕੋਈ ਤੇਰੇ ਸਰੀਰ ਨੂੰ ਭਰੂਣਾ ਜਾਂਦੀ ਆ, ਦਰਦ ਹੁੰਦਾ ਕਿ ਨਹੀਂ। ਫਿਰ ਬਾਬੇ ਨੇ ਕੀ ਕਿਹਾ, ਪੁੱਤ ਜਿਹੜਾ ਮੰਜਾ ਆ ਲੱਕੜ ਦਾ ਕਿ ਲੋਹੇ ਦਾ, ਖਰੇ ਤੇਰੇ ਜਿਹੜੇ ਮੰਜੇ ਤੇ ਪਹਿਲਾਂ ਤੂੰ ਲੋਹੇ ਦੇ, ਤੇਰਾ ਮਨ ਕਹਿੰਦਾ ਵੀ ਇੱਥੇ ਪਿਆ ਰਹਾਂ, ਚੌਵੀ ਘੰਟੇ ਫਿਰ ਪੁੱਤ ਕੋਈ ਕਾਰਕਾ ਦੀ ਸੁੱਖ ਸੁੱਖੀ ਕਿੱਦਾਂ ਦਿੱਤੀ, ਸੁੱਖ ਤੇ ਕਿਉਂ ਨਾ ਕਿ ਮਾਤਾ ਕਾਰਕਾ ਵੀ ਤੈਨੂੰ ਠੀਕ ਨਹੀਂ ਕਰਦੀ, ਜਦੋਂ ਚੱਕਰੀ ਉਲਝਣ ਬਾਜੀ ਹੈ ਨੀ, ਜਿਹੜੀ ਤੈਨੂੰ ਗੱਲ ਦੱਸੀ ਤੇਰੇ ਕੋਲ ਕਰਕੇ ਇਹਦੀ ਉਲਝਣ ਬਾਜੀ ਹੈ, ਜਿੱਥੋਂ ਮਰਜ਼ੀ ਬਾ ਕਰਾ ਛੜਾ ਮਾਰੇਗਾ, ਉਹ ਨਜ਼ਰ ਨਹੀਂ ਉੱਠਦਾ, ਉੱਠ ਹੀ ਨਹੀਂ ਸਕਦਾ, ਨਜ਼ਰ ਆਈ ਰਹੇਗਾ, ਹੋ ਜਾਊਗਾ
ਨੰਬਰ ਲੈ ਨੰਬਰ ਤੇ ਗੱਲ ਕਰ ਲਿਓ, ਮੈਂ ਕਰ ਲੂੰਗਾ, ਹੋ ਜੂਗਾ ਹੋ ਜੂਗਾ ਹੋ ਜੂਗਾ ਜੂਗਾ ਚਾਰੇ ਨੱਚ ਗਾਲਾ ਪਾਵੇ ਮੁੜ।